ਅਸੀਂ ਕਿਸੇ ਬੰਦੇ ਦੇ ਮਾਰੇ ਜਾਣ ਤੇ ਕਦੇ ਕਿਸੇ ਨੂੰ ਸਲਾਹਿਆ, ਦੁਸ਼ਟ ਦੇ ਝਟਕਾਏ ਜਾਣ ਤੋਂ ਜ਼ਰੂਰ ਸਲਾਹੁੰਦੇ ਨੇ। ਸਿੱਖਾਂ ਨੂੰ ਹੁਕਮ ਹੀ ਹੈ ਸ਼ਸਤਰ ਰੱਖਣ ਦਾ, ਇਸ ਵਾਸਤੇ ਕਹਿ ਰਹੇ ਸਿੱਖ ਸ਼ਸਤਰ ਰੱਖ ਕੇ ਕਦੇ ਬੰਦਾ ਨਹੀਂ ਮਾਰਦਾ, ਨਾ ਸਿੱਖ ਦਾ ਕਿਸੇ ਮਨੁੱਖ ਨੂੰ ਮਾਰਨ 'ਚ ਯਕੀਨ ਹੈ। ਸਿੱਖ ਹਮੇਸ਼ਾ ਹੀ ਹੱਕ ਲੈਣ 'ਚ ਯਕੀਨ ਰੱਖਦਾ, ਹਿੰਸਾ ਵਿੱਚ ਯਕੀਨ ਨਹੀਂ ਰੱਖਦਾ।